हलका डेरा बाबा नानक दीन पेंदे पिंड बंब वासी बापू अजीत सिंह अते पिंड दे वसनीक नौजवान गुरमीत सिंह ते उन्हां दी पत्नी रमनदीप कौर ने अपने ही पिंड दे वासी प्रगट सिंह साबका फौजी ते चोणां दी रंजिश नूं लैके दोष लगाउंदिया कहा कि बीती लंघी दिवाली वाले त्यौहार ते प्रगट सिंह ने शराब दे नशे धो धो के अपनी रफन नाल साडे ते सिधियां गुनियां चलाईयां सन तां साडे परिवार ने लुक सुप के अपनियां मुश्किल नाल जानां बचाईयां। उन्हें आख्या कि उस दिन तो लैके साडे परिवार सहम का माहौल बनया हुआ है और साडे परिवारक मैंबर डरदे घरों बाहर नहीं निकल रहे। उन्हें आख्या कि साबका फौजी प्रगट सिंह वालों साडे वाले चलाईया गोलियां सिद्धियां दी असी वीडियो भी बनाई गई। बापू जीत सिंह ने आख्या कि इस संबंधी जदों असी पुलिस थाना कोटली सूरतमली में लिखती तौर पर दरखास्त देने गए तो पुलिस अधिकारियों वालों साडे नाल दुरव्यवहार किया और सानू धक्के मार के थाने चो बाहर कढ दिता गया। बापू जीत सिंह ने उच्च अधिकारियों तो मांग की कि सानू इंसाफ दवाया जाए। इस संबंध जो दूसरी धिर साबका फौजी प्रगट सिंह नाल गल की तो उन्होंने अपने तो लगे दोषों बेबुनियाद दसते आख्या कि इन्हों दोषों से किसी किस्म का कोई भी सच नहीं है। इस संबंधी जो असं पुलिस थाना कोटली सूरतमली के SHO सरदार बलबीर सिंह नाल गल की तो उन्होंने आख्या कि दोषी खिलाफ बनती धारा तहत मामला दर्ज करके अगली कानूनी कार्रवाई आरंभ दी है। देखो पूरी रिपोर्ट ऑल पंजाब न्यूज़। फेर अपने भरा दे घर जाके साडे घर नूं निशाना बणाउंदा वा। इहदे अपने बच्चे ते बाहर सैट ने ते साडे बच्चियां दा वैरी बणिया वा। मैं जदों वेली नूं जांदी आ इहदी जनानी ला ला के गल्लां करदी आ। ਸਾਡਾ ਥੋੜਾ ਇਹਨਾਂ ਨਾਲ ਪਹਿਲਾਂ ਥਾਣੇ ਦੇ ਚੱਕਰ ਅੱਗੇ ਵੀ ਹੈਗਾ ਸੀ। ਚਲੋ ਹੋਰ ਪੰਚਾਇਤ ਨੇ ਬਹਿ ਕੇ ਰਾਜ਼ੀਨਾਮਾ ਕਰਾ ਦਿੱਤਾ ਤੇ ਹੁਣ ਫਿਰ ਇਹਨਾਂ ਨੂੰ ਕੋਈ ਰੋਕਦਾ ਨਹੀਂ। ਕੋਈ ਇਹਨਾਂ ਨੂੰ ਪੰਚਾਇਤ ਨਹੀਂ ਜੋ ਪੁੱਛਦੀ, ਕੋਈ ਸਰਪੰਚ ਨਹੀਂ ਪੁੱਛਦਾ, ਥਾਣੇ ਵਾਲਿਆਂ ਨੇ ਕੋਈ ਸਾਡੀ ਸੁਣਵਾਈ ਨਹੀਂ ਜੋ ਕੀਤੀ। ਠੀਕ ਆ, ਮੈਂ ਆਪਣਾ ਬੱਚਾ ਉਦਣ ਦਾ ਨਾ ਮੈਂ ਅੱਜ ਕਿੰਨੇ ਦਿਨ ਹੋ ਗਏ ਦੀਵਾਲੀ ਨੂੰ ਨਾ ਮੈਂ ਰੋਟੀ ਖਾ ਕੇ ਦੇਖੀ ਆ, ਐ ਹੀ ਪਈ ਆ। ਨਾ ਮੈਂ ਆਪਣਾ ਬੱਚਾ ਇਹਨਾਂ ਦੇ ਡਰਦਿਆਂ ਬਾਹਰ ਨਹੀਂ ਨਿਕਲ ਦੇਣ ਦੀ। रंजिश कढ़ी जांदी होर ते कोई गल ही नहीं। चंगे भले पहला कोई गल ही नहीं। आप कांग्रेस पार्टी का संबंध रखते ने तक सात तो अठ फैर चा पहला तो इन्हां किसी होर दे घर नूं कढ़दे रहे ने, अजीत सिंह दे घर नूं, फिर अपने भरा दे घर जाके साडे घर नूं निशाना बणाउंदा वा। इहनूं पुछो वी साडा साडा कसूर की आ, इहनूं किहा की आ, साडी इहदे नाल गल की आ। पुलिस सानूं कोई इहदा जवाब नहीं दिंदी। अहीं पठाणियों जाके पुछिआ वी साडी दरखास्त ते की कारवाई कीती, पुलिस ने कोई सानूं जवाब ही नहीं दित्ता। वी पुलिस वाले अगो कहते सगो कि ताडे उल्टा परचा करांगे। मामला कंधां मुलवाई दा सरपंच आ ਉਹਨੂੰ ਲਿਆ ਕੇ ਤੇ ਨਾ ਮੁੱਲ ਪਵਾਇਆ। ਉਹ ਕਹਿੰਦੇ ਨੇ ਇਹਨਾਂ ਨੂੰ ਉਹ ਵੀ ਇਹਦੀ ਰਾਹ ਕਰਦੇ ਨੇ, ਰਿਸ਼ਤੇਦਾਰ ਸਾਨੂੰ ਦੇ 10,000 ਰੁਪਇਆ ਲੈ ਲਾ। ਮੈਂ ਆਖਿਆ ਮੈਂ 15 ਦੇ ਦਿੰਦਾ, ਉਹ ਵੀ ਚਲੇ ਗਏ। ਕਹਿੰਦੇ ਨੇ ਤੂੰ ਇਹ ਸਾਡੀ ਮੰਨੀ ਨਹੀਂ। ਮੈਂ ਆਖਿਆ ਜੀ ਮੈਂ ਕਿਸ ਤਰ੍ਹਾਂ ਮੰਨਾਂ, ਮੇਰੀ ਅਕਲ ਸੀ ਨਹੀਂ ਹੁੰਦੀ। ਉਹ ਮੁੜ ਕੇ ਇਹਨਾਂ ਨੇ ਚਲੋ ਹਾਂ ਥਾਣੇ ਥੋਣੇ ਦਿਖਾ ਦਿੱਤੀ, ਉੱਥੇ ਸਾਡਾ ਥਾਣੇ ਕੋਈ ਮੁੱਲ ਨਹੀਂ ਪਿਆ। ਇਹ ਸਾਲ ਡੇਢ ਸਾਲ ਹੋ ਗਿਆ ਕੱਲ ਨੂੰ। ਅੱਛਾ, ਮੁੜ ਕੇ ਇਹਨਾਂ ਨੇ ਕੀ ਕੀਤਾ ਬਈ, ਦੁਬਾਰੇ ਅਸੀਂ SSP ਦੇ ਪੇਸ਼ ਹੋ ਕੇ ਉੱਥੇ ਦਿਖਾ ਦਿੱਤੀ। ਇਹਨਾਂ ਨੇ ਮੁੜ ਕੇ ਥਾਣੇ ਖੜ ਕੇ ਸਾਨੂੰ ਬਹੁਤ ਬੇਇੱਜ਼ਤੀ ਕੀਤੀ ਤੇ ਨਾਲੇ ਇਹਨਾਂ ਧੱਕੇ ਨਾਲ ਮੇਰੇ ਤੋਂ ਗੁੱਠਾ ਲਵਾ ਲਿਆ। ਕਿਹਦੀ ਸ਼ਹਿਰ ਦੇ ਕਰ ਰਿਹਾ ਉਹ? ਹਾਂਜੀ, ਕਿਹਦੀ ਸ਼ਹਿਰ ਨੂੰ? ਦਿਲਬਾਗ ਸਿੰਘ ਦੀ। ਦਿਲਬਾਗ ਸਿੰਘ ਕਿਹਦਾ ਕੀ ਲੱਗਦਾ? ਹਾਂਜੀ, ਐਸਾ ਠੰਡਾ ਰਿਹਾ ਨਿੱਕਾ ਜੀ। ਇਹਦਾ ਲੱਗਦਾ ਕਿ ਰਿਸ਼ਤੇਦਾਰ ਹੈ, ਕੀ ਲੱਗਦਾ? ਇਹਨਾਂ ਦਾ ਰਿਸ਼ਤੇਦਾਰ ਹੈ ਜੀ, ਇਹਨਾਂ ਦੇ ਭਣੋਈਏ ਦਾ ਭਰਾ ਵਾ। ਤੇ ਦਿਵਾਲੀ ਵਾਲੇ ਦਿਨ ਕੀ ਕਹਾਣੀ ਹੋਈ? ਦਿਵਾਲੀ ਵਾਲੇ ਦਿਨ ਜੀ ਇਹਨਾਂ ਨੇ, ਮੈਂ ਤਾਂ ਕਿਤੇ ਗਿਆ ਹਾਂ, ਮਗਰੋਂ ਮੇਰਾ ਮੁੰਡਾ ਸੀ ਉਹ ਬਚਿਆ ਮਾਹਾਂ, ਕੋਠੇ ਤੇ ਗੋਲੀਆਂ ਮਾਰਦੇ ਰਹੇ ਨੇ, ਉਹ ਬਨੇਰੇ ਨਾਲ ਲੰਮਾ ਪੈ ਰਿਹਾ। ਉਹ ਵਿਚਾਰਾ ਜੀ ਭੈਣਾਂ ਨਿਆਣੇ ਹਣੇ ਅੰਦਰ ਵੜ ਕੇ ਇਹਨਾਂ ਨੇ ਕੋਈ 10-12 ਫੈਲ ਕੀਤੇ ਨੇ। ਮੁੜ ਕੇ ਇਹਨਾਂ ਨੇ ਮੁੰਡੇ ਨੇ ਟੈਲੀਫੋਨ ਕੀਤਾ ਪੁਲਿਸ ਨੂੰ, ਪੁਲਿਸ ਨੂੰ ਆਉਂਦੇ ਕੋਈ ਜਵਾਬ ਮਿਲਿਆ, ਤੁਸੀਂ ਇੱਦਾਂ ਕਰਦੇ ਦਿੰਦੇ ਰੋਜ਼ ਦਿਹਾੜੀ।
ਤੁਹਾਡਾ ਕਿੱਤਾ ਹੋ ਗਿਆ ਹੈ। ਚਲੋ ਕੀ ਕਰਨਾ ਜੀ, ਅਸੀਂ ਜੇ ਮੁੜ ਕੇ ਦਿਨੇ ਥਾਣੇ ਗਏ ਹਾਂ ਅਤੇ ਧੱਕੇ ਮਾਰੇ ਨੇ ਸਾਨੂੰ ਇਹਨਾਂ ਨੇ, ਮੁਨਸ਼ੀ ਨੇ ਵੀ, ਸੜਕ 'ਤੇ ਬੈਠੇ ਰਹੇ ਦੋ ਢਾਈ ਘੰਟੇ, ਹਾਰ ਕੇ ਅਸੀਂ ਮੁੜ ਕੇ ਚਲੇ ਗਏ। ਐਸ ਐਚ ਓ ਹੈ ਨਹੀਂ ਸੀ ਇੱਥੇ, ਇਹ ਦਿਲਬਾਗ ਸਿੰਘ ਦੀ ਗੱਲ ਜੇ ਇਹ ਮੌਕਾ ਨੇ ਉੱਥੇ, ਜੇ ਅਸੀਂ ਮੁਨਸ਼ੀ ਕੋਲ ਗਏ ਹਾਂ ਤਾਂ ਮੁਨਸ਼ੀ ਨੇ ਆਖਿਆ ਬਾਹਰ ਚੜ ਜਾਓ, ਮੈਂ ਨਹੀਂ ਤੁਹਾਡੀ ਗੱਲ ਸੁਣਦਾ, ਅਸੀਂ ਜਾ ਕੇ ਸੜਕ 'ਤੇ ਬਹਿ ਰਹੇ ਹਾਂ। ਮਹਾਰਾਜ ਬਹੁਤ ਜ਼ਿਆਦਾ ਸਾਨੂੰ ਇਹਨਾਂ ਦੁਖੀ ਕੀਤਾ, ਇਹ ਤਾਂ ਕੀ ਕਰੀਏ, ਅਸੀਂ ਪਿੰਡੋਂ ਨਿਕਲ ਜਾਈਏ ਹੁਣ ਇੱਥੋਂ। ਇਹ ਜਿਹੜਾ ਦਿਲਬਾਗ ਸਿੰਘ ਅਤੇ ਆਨਾ ਆਇਆ ਗਾ ਜੇ ਪੰਜਾਬ ਸਿੰਘ ਅਤੇ ਪ੍ਰਗਟ ਸਿੰਘ ਅਤੇ ਇਹਦਾ ਮੁੰਡਾ ਵੈਕ ਬਹੂ ਬਹੂ ਉਹਨੂੰ ਆਉਂਦੇ ਆ। ਅੱਜ ਮੈਂ ਤੁਰਿਆ ਜਾਂਦਾ ਹਾਂ ਗੁਰਦੁਆਰੇ ਨੂੰ, ਮੈਂ ਦਾਣੇ ਮਗਰ ਰੱਖੇ ਸਨ ਗੁਰਦੁਆਰੇ ਚੜ੍ਹਾਉਣ ਗਿਆ ਹਾਂ ਬਾਮੀ ਮੇ, ਇਹ ਉੱਥੇ ਟਰੈਕਟਰ ਲੈ ਜਾਂਦਾ ਸੀ ਅਤੇ ਇਹ ਨਾ ਆਉਂਦੇ ਮੈਨੂੰ ਟਰੈਕਟਰ ਮਾਰ ਦੇਣ ਲੱਗਾ ਸੀ, ਮੈਂ ਬੜਾ ਔਖਾ ਵਜਾਂ ਅੱਜ ਅੱਜ ਘੜੀ ਦੀ ਗੱਲ ਜੀ। ਕਰਦੇ ਸਰਕਾਰ ਤੋਂ, ਸਰਕਾਰ ਕੋਲ ਮੰਗਣਾ ਕਰਨੇ ਆ ਜੀ, ਸਾਡੇ ਨਾਲ ਇਨਸਾਫ ਕਰੋ, ਸਾਡੇ ਨਾਲ ਇਹ ਜਿਹੜੀ ਪੁਲਿਸ ਇਹਨਾਂ ਧੱਕਾ ਕਰਦੀ ਆ ਇਹ ਨਾ ਕਰੇ, ਇਹ ਕਰਾਉਂਦਾ ਸਾਰਾ ਦਿਲਬਾਗ ਸਿੰਘ ਆ। ਅਸੀਂ ਸਰਕਾਰ ਕੋਲ ਮੰਗ ਕਾਹਦੀ ਕਰਨੀ ਆ, ਹੋ ਰਹੇ ਉਹ ਹੀ ਆ, ਸਾਨੂੰ ਧੱਕਾ ਨਾ ਕਰੇ ਸਰਕਾਰ, ਸਾਡੇ ਨਾਲ ਸਾਡੀ ਸੁਣਾਈ ਹੋ ਜੇ, ਸਾਡੀ ਹੱਕ ਰਸੀ ਹੋ ਜੇ, ਇਹ ਅਸਲਾ ਜਿਹੜਾ ਇਹਨਾਂ ਦਾ ਇਹ ਜ਼ਬਤ ਹੋਵੇ, ਸਾਨੂੰ ਅਸਲਾ ਰੋਜ਼ ਦਿਹਾੜੀ ਵਿਖਾਲਦੇ ਨੇ। ਜੇ ਮੈਂ ਥਾਣੇ ਜਾਂਦਾ ਤਾਂ ਉਹਦੇ ਨੂੰ ਤੁਹਾਨੂੰ ਅਸਲਾ ਕੌਣ ਖਾਲਦਾ, ਤੁਸੀਂ ਜਾਣ ਕੇ ਕਰਦੇ ਹੋ। ਹਾਂਜੀ, ਕੀ ਨਾਂ ਜੀ ਭਾਅ ਜੀ ਆਪਣਾ? ਮੇਰਾ ਨਾਂ ਸਰ ਗੁਰਮੀਤ ਸਿੰਘ ਜੀ। ਕਿਹੜਾ ਪਿੰਡ ਜੀ? ਪਿੰਡ ਬੰਬ ਜੀ। ਕੀ ਮਾਮਲਾ ਕੀ ਜੀ ਦਿਵਾਲੀ ਵਾਲੇ ਦਿਨ ਦਾ? ਮਾਮਲਾ ਸਰ ਇੱਦਾਂ ਹੈ, ਸਾਡਾ ਗੁਆਂਢੀ ਆ ਪ੍ਰਗਟ ਸਿੰਘ, ਇਹ ਨਾ ਹੀ ਆ ਦੂਜਾ ਦਿਵਾਲੀ ਵਾਲੇ ਦਿਨ ਇਹਨੇ ਸਿੱਧੀ ਮੇਰੇ ਘਰ ਵੱਲ ਨੂੰ ਟਾਰਗੇਟ ਕਰਕੇ ਅਤੇ ਇਹਨੇ ਗੋਲੀ ਚਲਾਈ ਆ। ਸਾਨੂੰ ਜੀ ਇਹ ਤੋਂ ਬੜਾ ਖਤਰਾ ਆ, ਪਹਿਲਾਂ ਵੀ ਨਾ ਥੋੜ੍ਹੇ ਮੋਟੇ ਸਰਕਾਰੀ ਜਿਹੜੇ ਕੰਮ ਆ, ਅਸੀਂ ਆਮ ਆਦਮੀ ਪਾਰਟੀ ਦੇ ਵਲੰਟੀਅਰ ਆ, ਅਤੇ ਕਾ ਜਿਹੜੇ ਸਰਕਾਰੀ ਕੰਮ ਆ ਉਹਨਾਂ ਦੇ ਵਿੱਚ ਦਖਲਅੰਦਾਜ਼ੀ ਦੇ ਕੇ ਅਤੇ ਉਹਦੇ ਵਿੱਚ ਰੁਕਾਵਟ ਪਾਉਂਦਾ ਆ, ਅਤੇ ਉਹ ਨਾਲ ਗੁਆਂਢੀਆਂ ਦੀ ਮਦਦ ਵਾਸਤੇ ਜੇ ਅਸੀਂ ਜਾਂਦੇ ਹਾਂ ਪਿੰਡ ਦੇ ਵਿਕਾਸ ਵਾਸਤੇ, ਅਤੇ ਉਹਨਾਂ ਦੇ ਵਿਰੋਧ 'ਚ ਹੋ ਕੇ ਅਤੇ ਇਹਨੇ ਮੇਰੇ 'ਤੇ ਫਾਇਰਿੰਗ ਜਿਹੜੀ ਆ ਉਹ ਕੀਤੀ ਆ, ਅਤੇ ਮੇਰੇ 'ਤੇ ਆ ਮੋਢੇ 'ਤੇ ਜੀ ਜਨਾਬ ਸਰਲਾ ਲੱਗਾ ਆ। ਰੰਜਿਸ਼ ਜੀ ਸਰ ਕੋਈ ਇਹਦੇ ਨਾਲ ਬਾਕੀ ਰੰਜਿਸ਼ ਨਹੀਂ ਹੈ, ਪਾਰਟੀ ਬਾਜੀ ਕਰਕੇ ਮੇਰੇ ਨਾਲ ਰੰਜਿਸ਼ ਰੱਖਦਾ ਆ, ਅਤੇ ਇਹਦੇ ਆਧਾਰ ਇਸੇ ਕਰਕੇ ਹੀ ਹੈ ਮੇਰੇ ਨਾਲ ਰੰਜਿਸ਼ ਰੱਖਦਾ, ਇਹਨੇ ਜਾਨੋਂ ਮਾਰਨ ਦੀ ਜਿਹੜੀ ਆ ਉਹ ਕੋਸ਼ਿਸ਼ ਮੈਨੂੰ ਕੀਤੀ ਆ ਅਤੇ ਮੇਰੇ ਪਰਿਵਾਰ ਨੂੰ, ਇਹਦਾ ਸਾਰਾ ਜਿਹੜਾ ਅਸਲਾ ਉਹ ਜ਼ਬਤ ਹੋਣਾ ਚਾਹੀਦਾ। ਸਰ ਮੇਰੇ ਕੋਲ ਵੀਡੀਓ ਬਣੀ ਆ, ਇਹਨੇ ਘਰ ਮੇਰੇ ਘਰ ਵੱਲ ਨੂੰ ਜਾ ਕੇ ਆਪਣੇ ਭਰਾ ਦੇ ਘਰ ਵੱਲ ਨੂੰ ਜਾ ਕੇ ਟਾਰਗੇਟ ਕੀਤਾ ਆ, ਮੇਰੇ ਘਰ ਵੱਲ ਨੂੰ ਜਾ ਕੇ ਇਹਨੇ ਸਿੱਧੀ ਜਾ ਕੇ ਇਹਨੇ ਨਿਸ਼ਾਨਾ ਮੇਰੇ ਘਰ ਨੂੰ ਬਣਾਇਆ ਅਤੇ ਦੋ ਤਿੰਨ ਇਹਨੇ ਫਾਇਰ ਕੀਤੀ ਆ ਜਿਹਦੇ ਕਰਕੇ ਮੇਰੇ ਆ ਸ਼ਰਲਾ ਇੱਕ ਲੱਗਾ ਆ। ਹਾਂਜੀ ਸਰ, ਥਾਣੇ ਆਪਾਂ ਦਰਖਾਸਤ ਦਿੱਤੀ ਆ ਅਤੇ ਉਹਨਾਂ 336 ਦੀ ਇੱਥੇ ਕਾਰਵਾਈ ਕਰਕੇ ਅਤੇ ਬੰਦਾ ਜਿਹੜਾ ਉਹ ਜਮਾਨਤ 'ਤੇ ਆ, ਅਤੇ ਬਾਕੀ ਜਿਹੜਾ ਇੱਕ ਲਖਵਿੰਦਰ ਸਿੰਘ ਆ ਉੱਤੇ ਕੋਈ ਕਾਰਵਾਈ ਨਹੀਂ ਹੋਈ, ਅਤੇ ਅਸੀਂ ਜਿਹੜੇ ਪੂਰੇ ਅਜੇ ਪ੍ਰਸ਼ਾਸਨ ਤੋਂ ਸੰਤੁਸ਼ਟ ਨਹੀਂ ਆ, ਕਿਉਂਕਿ ਇਹਦੀ ਅਗਲੀ ਕਾਰਵਾਈ ਜਿਹੜੀ ਆ ਇਹਦਾ ਅਸਲਾ ਜਿਹੜਾ ਰਫਲ ਚੈੱਕ ਕਰਕੇ ਅਤੇ ਇਹਦੀ ਅਗਲੀ ਕਾਰਵਾਈ ਜਿਹੜੀ ਆ ਉਹ ਅਮਲ 'ਚ ਲਿਆਂਦੀ ਹੈ, ਕਾਨੂੰਨੀ ਕਾਰਵਾਈ। ਪ੍ਰਸ਼ਾਸਨ ਤੋਂ ਇਹੀ ਮੰਗ ਆ ਵੀ ਸਾਨੂੰ ਇਨਸਾਫ ਦਿੱਤਾ ਜਾਵੇ, ਇਹ ਕਿ ਮੇਰੇ ਨੁਕਸਾਨ ਕਰੂਗਾ ਜੇ ਵੀ ਇਹਦਾ ਅਸਲਾ ਜ਼ਬਤ ਹੋਣਾ ਚਾਹੀਦਾ, ਮੇਰਾ ਨੁਕਸਾਨ ਕਰੂਗਾ ਜੇ ਮੇਰੇ ਬੱਚਿਆਂ ਦਾ ਨੁਕਸਾਨ ਕਰੂਗਾ, ਇਹ ਦਾਰੂ ਪੀ ਕੇ ਰੋਜ਼ ਸ਼ਾਮਾਂ ਨੂੰ ਅਸਲਾ ਲੈ ਕੇ ਜਿਹੜਾ ਉਹ ਨਜਾਇਜ਼ ਘੁੰਮਦਾ ਹੈ, ਪਹਿਲਾਂ ਵੀ ਇਹਦੀਆਂ ਇੱਥੇ ਦਰਖਾਸਤਾਂ ਜਿਹੜੀਆਂ ਆ ਕੰਟਰੋਲ ਰੂਮ 'ਚ ਸਾਡੇ ਗੁਆਂਢੀਆਂ ਨੇ ਪਾਈਆਂ ਆ। ਇਹ ਜੀ ਸਾਬਕਾ ਫੌਜੀ ਆ ਜੀ, ਮੈਨੂੰ ਤਾਂ ਬਹੁਤ ਡਰ ਆ ਜੀ ਇਹਨਾਂ ਤੋਂ, ਅਸੀਂ ਤਾਂ ਸਾਡੇ ਬੱਚੇ ਸਹਿਮੇ ਪਏ ਆ, ਸਹਿਮ ਦਾ ਮਾਹੌਲ ਆ, ਇਹਨੇ ਇੰਨੀ ਫਾਇਰਿੰਗ ਕੀਤੀ, ਅਸੀਂ 181 'ਤੇ ਵੀ ਰਾਤ ਕੌਲ ਕਰਦੇ ਰਹੇ ਹਾਂ, ਅਤੇ ਬਾਅਦ ਦੇ ਵਿੱਚ ਉੱਥੋਂ ਆਣ ਕੇ ਅਤੇ ਆਪਣੇ ਘਰ ਆਣ ਕੇ ਅਤੇ ਛੱਤ 'ਚ ਬੈਠਾ ਰਿਹਾ ਆ, ਅਤੇ ਇਹਦੇ ਜਿਹੜੇ ਹੈਗਾ ਆ ਲਖਵਿੰਦਰ ਸਿੰਘ ਉਹ ਕਹਿੰਦਾ ਚਾਚਾ ਜੀ ਉਹ ਸਾਹਮਣੇ ਖਲੋਤੇ ਆ, ਉਹਨਾਂ ਦੇ ਮਾਰ ਫੈਰ, ਅਤੇ ਇਹਨੇ ਫਿਰ ਮੇਰੇ ਘਰ ਵੱਲ ਨੂੰ ਮਾਰੇ ਅਤੇ ਪੌੜੀਆਂ 'ਚ ਸਾਰੀ ਰਾਤ ਦੇ ਰਫਲ ਫੜ ਕੇ ਬੈਠਾ ਰਿਹਾ, ਕਹਿੰਦਾ ਨਿਕਲੋ ਬਾਹਰ। ਸਿਰਫ ਤੁਹਾਨੂੰ ਟਾਰਗੇਟ ਕੀਤਾ ਗਿਆ, ਕਿਸ ਹੋਰ ਪਰਿਵਾਰ ਨੂੰ ਟਾਰਗੇਟ ਕੀਤਾ? ਸਰ ਇਹ ਨਾਲ ਅਜੀਤ ਸਿੰਘ ਆ ਮੇਰੇ ਗਵਾਂਢੀ, ਉਹਨਾਂ ਨੂੰ ਵੀ ਟਾਰਗੇਟ ਕੀਤਾ ਕਰਦਾ ਰਿਹਾ ਏ, ਉਹਨਾਂ ਨਾਲ ਤਾਂ ਕਾਫੀ ਇਹਨਾਂ ਦਾ ਚੱਲਦਾ ਰਹਿੰਦਾ ਆ, ਸਰਕਾਰੀ ਥਾਂ ਤੋਂ ਇਹ ਸਰ ਜਿਹੜਾ ਆ ਪੰਚਾਇਤੀ ਥਾਂ ਦੇ ਤੋਂ ਇਹਨਾਂ ਦਾ ਜਿਹੜਾ ਝਗੜਾ ਉਹ ਚੱਲਦਾ ਆ, ਉਹਦੇ ਨਾਲ ਹੀ ਇਹਨੇ ਜਿਹੜੀ ਆ ਉਹ ਮੇਰੇ 'ਤੇ ਇਹਨੇ ਉਸੇ ਰੰਜਿਸ਼ ਦੇ ਨਾਲ ਹੀ ਮੇਰੇ 'ਤੇ ਫਾਇਰਿੰਗ ਕੀਤੀ। ਸੀਐਮ ਭਗਵੰਤ ਮਾਨ ਸਿੰਘ ਜੀ ਨੂੰ ਬੇਨਤੀ ਆ ਕਿ ਇਹਦੀ ਜਿਹੜੀ ਆ ਕਾਰਵਾਈ ਜਿਹੜੀ ਆ ਉਹ ਜਲਦੀ ਪਾਈ ਜਾਵੇ, ਜ਼ਿਲ੍ਹੇ ਦੇ SSP ਨੂੰ ਵੀ ਬੇਨਤੀ ਆ ਕਿ ਇਹ ਬੰਦਾ ਜਿਹੜਾ ਆ ਅਸਲਾ ਲੈ ਕੇ ਸ਼ਾਮ ਨੂੰ ਨਜਾਇਜ਼ ਜਿਹੜਾ ਆ ਉਹ ਦਾਰੂ ਪੀ ਕੇ ਅਤੇ ਫਾਇਰਿੰਗ ਕਰਦਾ ਆ, ਅਤੇ ਇਹਦਾ ਅਸਲਾ ਜਿਹੜਾ ਆ ਉਹ ਜ਼ਬਤ ਹੋਣਾ ਚਾਹੀਦਾ, ਅਤੇ ਜਿਹੜੀ ਕਾਨੂੰਨੀ ਕਾਰਵਾਈ ਆ ਉਹ ਵੀ ਪ੍ਰਸ਼ਾਸਨ ਵੀ ਅਜੇ ਕਾਰਗੁਜ਼ਾਰੀ ਥੋੜ੍ਹੀ ਜਿਹੀ ਢਿੱਲੀ ਕਰ ਰਿਹਾ। SSP ਨੂੰ ਜ਼ਿਲ੍ਹੇ ਦੇ ਨੂੰ ਬੇਨਤੀ ਆ, ਹੱਥ ਜੋੜ ਕੇ ਰਿਕੁਐਸਟ ਆ ਵੀ ਇੱਥੇ ਜਿਹੜਾ ਇਹਦਾ ਅਸਲਾ ਜ਼ਬਤ ਕੀਤਾ ਜਾਵੇ। ਪ੍ਰਗਟ ਸਿੰਘ ਜੀ, ਕਿਹੜਾ ਪਿੰਡ ਜੀ? ਪਿੰਡ ਬੰਬ। ਤੁਹਾਡੇ ਕੁਝ ਪਿੰਡ ਵਾਸੀਆਂ ਨੂੰ ਤੁਹਾਡੇ 'ਤੇ ਇਲਜ਼ਾਮ ਲਾਏ ਗਏ ਵੀ ਦੀਵਾਲੀ ਵਾਲੇ ਦਿਨ ਉਹਨਾਂ ਦੇ ਘਰ 'ਤੇ ਤੁਹਾਡੇ ਵੱਲੋਂ ਫਾਇਰਿੰਗ ਕੀਤੀ ਗਈ ਆ, ਇਸ ਸੰਬੰਧੀ ਤੁਹਾਡਾ ਕੀ ਕਹਿਣਾ ਜੀ? ਸਾਡਾ ਇਹ ਕਹਿਣਾ ਜੀ, ਸਾਡੇ ਗੁਰਮੀਤ ਸਿੰਘ ਹੋਣਾ ਨਾਲ ਕੋਈ ਜਾਰੀ ਉਮਰ ਦੁਸ਼ਮਣੀ ਨਹੀਂ ਹੈਗੀ, ਕੋਈ ਸਾਡੇ ਨਾਲ ਵੈਰ ਵਿਰੋਧ ਨਹੀਂ ਹੈ, ਉਹਨਾਂ ਨੇ ਕਿਉਂ ਗਲਤ ਇਲਜ਼ਾਮ ਲਾਏ ਉਹ ਗਲਤ ਇਲਜ਼ਾਮ ਲੱਗੇ ਜੋ ਵੀ ਲੱਗੇ। ਸਰ ਉਹਨਾਂ ਕਹਿੰਦੇ ਸਾਡੇ ਕੋਲ ਵੀਡੀਓ ਵੀ ਹੈਗੀ ਹੈ ਜਿਹਦੇ ਵਿੱਚ ਤੁਸੀਂ ਜਿਹੜਾ ਫਾਇਰ ਕੀਤੇ, ਉਹ ਵੀਡੀਓ ਸਰ
ਬੈਰਲ ਡਟ ਖੁੱਲੇ ਦੀ ਵੀਡੀਓ ਹੈ ਨਾ ਕਿ ਉਹ ਬੈਰਲ ਚੱਲਦੀ ਰਾਈਫਲ ਚੱਲੀ ਹੋਈ ਦੀ ਆ ਉਹ ਖਾਲੀ ਸਿਰ ਬੈਰਲ ਸਾਫ ਕਰਦੇ ਦੀ ਮੇਰੀ ਵੀਡੀਓ ਹੈ ਸਰ ਉਹ ਮੈਂ ਕਹਿ ਜੋ ਪੁਲਿਸ ਵਾਲੇ ਜਿਹੜੇ ਕੋਲ ਵੀ ਖੜੇ ਗਏ ਨੇ ਪੁਲਿਸ ਵਾਲੇ ਕੋਲ ਕੋਈ ਨਹੀਂ ਖੜੇ ਜੀ ਆਪਣੇ ਕੋਲ ਜੋ ਮਰਜ਼ੀ ਕਹਿਣ ਪਹਿਲੇ ਇਹ ਵੀ ਤਾਂ ਗਲਤ ਕਹਿ ਰਿਹਾ ਕਿ ਫੈਰ ਘਰ ਨੂੰ ਹੋਇਆ ਤੇ ਤੁਸੀਂ ਕੀ ਚਾਹੁੰਦੇ ਜੀ ਦੱਸੋ ਮੈਂ ਇਨਸਾਫ ਚਾਹੁੰਦਾ ਜੀ ਹਾਂ ਪਤਾ ਇਨਫੋਰਮੇਸ਼ਨ ਆਈ ਪੀ ਹਵਾਈ ਫੈਰ ਕੀਤੇ ਪ੍ਰਗਟ ਸਿੰਘ ਦੇ ਉਹਦੇ ਖਿਲਾਫ ਪਰਚਾ ਦੇਤਾ ਤੇ ਜੁਜਤੀ ਹੈ ਸਰ ਉਹਨਾਂ ਕਿਹਾ ਕਿ ਸਾਡੇ ਵੱਲੋਂ ਤਿੰਨ ਬੰਦਿਆਂ ਦੇ ਜਿਹੜੇ ਨਾਂ ਜਿਹੜੇ ਤੁਹਾਨੂੰ ਲਿਖਾਏ ਗਏ ਪਰ ਪਰਚਾ ਤੁਹਾਡੇ ਤੋਂ ਇੱਕ ਬੰਦੇ ਹੀ ਕੱਟਿਆ ਹੈ ਤਿੰਨ ਬੰਦਿਆਂ ਦੇ ਜਦੋਂ ਫਾਇਰ ਇੱਕ ਬੰਦਾ ਕਰ ਰਿਹਾ ਤਿੰਨ ਬੰਦਿਆਂ ਦਾ ਕੀ ਵਿੱਚ ਨੁਕਸ ਹੈਗਾ ਤਾਂ ਦੂਸਰਾ ਉਹਨਾਂ ਨੇ ਕਿਹਾ ਵੀ ਅਸੀਂ ਇਸ ਸੰਬੰਧੀ ਜਿਹੜਾ ਦੀਵਾਲੀ ਤੋਂ ਅਗਲੇ ਦਿਨ 25 ਤਰੀਕ ਨੂੰ ਥਾਣਾ ਕੋਟਲੀ ਸੁਰਤ ਮਲੀ ਦਰਖਾਸਤ ਲਿਖਾਉਣ ਗਏ ਆ ਤੁਹਾਡੇ ਕੁਝ ਪੁਲਿਸ ਅਧਿਕਾਰੀਆਂ ਵੱਲੋਂ ਧੱਕੇ ਮਾਰ ਕੇ ਬਾਹਰ ਕੱਢਿਆ ਗਿਆ ਜਦ ਕਿ ਲੋਕ ਪੁਲਿਸ ਕੋਲ ਇਨਸਾਫ ਲੈਣ ਆਉਂਦੇ ਆ ਬਿਲਕੁਲ ਝੂਠ ਸਰ ਉਥੋਂ ਇੱਕ ਅਜੀਤ ਸਿੰਘ ਹੈ ਨਾਮਕ ਬਜ਼ੁਰਗ ਉਹਨੇ ਕਿਹਾ ਕਿ ਜਿਹੜਾ ਦਿਲਬਾਗ ਸਿੰਘ ਤੁਹਾਡੇ ਇੱਥੇ ਲੱਗਾ ਥਾਣੇ ਦੇ ਵਿੱਚ ਉਹਨਾਂ ਦਾ ਰਿਲੇਟਿਵ ਆ ਉਹਦੀ ਵਜ੍ਹਾ ਕਰਕੇ ਸਾਡੇ ਨਾਲ ਜਿਹੜਾ ਮਤਲਬ ਧੱਕਾ ਹੀ ਆਉਂਦਾ ਆ ਰਿਹਾ ਕੋਈ ਵੀ ਮੁਲਾਜ਼ਮ ਕਿਸੇ ਦਾ ਰਿਲੇਟਿਵ ਹੋ ਸਕਦਾ ਧੱਕਾ ਕਿੱਦਾਂ ਹੋਊਗਾ ਉਹਦੇ ਨਾਲ ਰਿਲੇਟਿਵ ਕਿਸੇ ਦਾ ਵੀ ਹੋ ਸਕਦਾ